ਦੋਸਤੋ ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਔਰ ਵਿਚਾਰ ਵਟਾਂਦਰਾ ਕਰਨ ਦੇ ਲਈ। ਅੱਜ ਅਸੀਂ ਮੁੱਦਾ ਜਿਹੜਾ ਰੱਖਿਆ ਉਹ ਇਹੀ ਰੱਖਿਆ ਕਰਤਾਰਪੁਰ ਕੋਰੀਡੋਰ, ਜੋ ਕਿ ਇੰਟਰਨੈਸ਼ਨਲ ਪੱਧਰ 'ਤੇ ਇਸ ਟਾਈਮ ਬਹੁਤ ਹੀ ਗੰਭੀਰ ਵਿਸ਼ਾ ਬਣਿਆ ਹੋਇਆ। ਵਿਸ਼ਾ ਇਸ ਕਰਕੇ ਬਣਿਆ ਹੋਇਆ ਕਿਉਂਕਿ ਚਾਹੁੰਦੀ ਹੈ ਸਿੱਖ ਸੰਗਤ, ਚਾਹੇ ਉਹ ਉਸ ਮੁਲਕ ਦੀ ਹੋਏ ਭਾਵੇਂ ਇਸ ਮੁਲਕ ਦੀ ਹੋਏ, ਚਾਹੇ ਸਾਡਾ ਸਿੱਖ ਡਾਇਸਪੋਰਾ ਹੋਏ, ਉਹ ਚਾਹੁੰਦੇ ਹਨ ਕਿ ਦੋਵੇਂ ਮੁਲਕਾਂ ਦੇ ਵਿੱਚ ਘੱਟ ਤੋਂ ਘੱਟ ਜਿਹੜੇ ਹੋਰ ਮਤਭੇਦ ਨੇ ਉਹਨਾਂ ਨੂੰ ਦਰਕਿਨਾਰ ਕਰਕੇ ਦੂਰ ਰੱਖੇ, ਕਰਤਾਰਪੁਰ ਲਾਂਘੇ ਦੀ ਜਿਹੜੀ ਗੱਲ ਸ਼ੁਰੂ ਹੋਈ ਹੈ ਉਹ ਹੋ ਸਕੇ। ਔਰ ਤੁਸੀਂ ਇਹ ਵੀ ਦੇਖੋ, ਮੌਕਾ ਹੈਗਾ 550ਵਾਂ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਇਹ ਗੱਲ ਹੋ ਸਕਦੀ ਹੈ ਔਰ ਇਹ ਅਰਦਾਸ ਵੀ ਕਬੂਲ ਹੋ ਸਕਦੀ ਹੈ, ਜੋ ਕਿ ਕਈ ਸਾਲਾਂ ਤੋਂ ਸਾਡੀ ਕੌਮ ਇਹ ਅਰਦਾਸ ਕਰਦੀ ਹੋਈ ਆ ਰਹੀ ਹੈ, ਉਸ ਗੱਲ ਨੂੰ ਅਮਲੀ ਜਾਮਾ ਅਪਣਾਇਆ ਜਾ ਸਕਦਾ ਹੈ। ਇਹ ਗਿਫਟ ਭਾਰਤ ਦੇ ਵਿੱਚ ਵੱਸਦੀ ਸਿੱਖ ਸੰਗਤ ਨੂੰ ਔਰ ਪਾਕਿਸਤਾਨ ਦੇ ਵਿੱਚ ਵੱਸਦੀ ਸਿੱਖ ਸੰਗਤ ਨੂੰ ਔਰ ਆਲ ਓਵਰ ਵਰਲਡ ਦੇ ਵਿੱਚ ਵੱਸਦੀ ਸਿੱਖ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਸਕਦੇ ਹਨ, ਕਿਉਂਕਿ ਉਹਨਾਂ ਨੇ ਇਹ ਹੁਣ ਜਿਹੜੀ ਡਾਇਲੋਗ ਹੈ ਇਹ ਦੋਵੇਂ ਮੁਲਕਾਂ ਦੇ ਵਿੱਚ ਭੇਜ ਦਿੱਤੀ ਹੈ ਔਰ ਚਾਹੁੰਦੇ ਹਨ ਖੁਦ ਆਪ ਗੁਰੂ ਨਾਨਕ ਦੇਵ ਜੀ, ਜੋ ਲੱਗਦਾ ਹੁਣ ਜਿਹੜੀ ਹੈ ਇੰਟਰਨੈਸ਼ਨਲ ਪੱਧਰ 'ਤੇ ਗੱਲ ਹੋ ਰਹੀ ਹੈ ਕਿ ਆਓ ਮੱਥਾ ਟੇਕੋ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ, ਦਰਸ਼ਨ ਦੀਦਾਰ ਕਰੋ ਔਰ ਆਪਣੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਜਾਓ। ਨਵੀਨ ਜੀ, ਵਟ ਵੁੱਡ ਯੂ ਲਾਈਕ ਟੂ ਸੇ ਔਨ ਦਿਸ? ਦੇਖੋ, ਇੱਕ ਚੀਜ਼ ਹੈ ਕਿ ਬਹੁਤ ਹੀ ਸੰਜੀਦਾ ਮੁੱਦਾ ਹੈ, ਬਹੁਤ ਧਾਰਮਿਕ ਮੁੱਦਾ ਹੈ। ਮੈਨੂੰ ਹੁਣ ਇੱਕ ਚੀਜ਼ ਇਹ ਲੱਗਦੀ ਕਿ ਧਰਮ ਵੱਡਾ ਹੈ, ਜਿਹੜੀਆਂ ਕਰੋੜਾਂ ਅਰਬਾਂ ਅਰਦਾਸਾਂ ਹੋਈਆਂ ਇਸ ਚੀਜ਼ ਨੂੰ ਲੈ ਕੇ, ਉਹਨਾਂ ਦੀ ਵੈਲਿਊ ਜ਼ਿਆਦਾ ਹੈ ਕਿ ਕਿਸੇ ਦੋ ਪੋਲੀਟੀਕਲ ਪਾਰਟੀਆਂ ਦਾ ਆਪਣਾ ਪੋਲੀਟੀਕਲ ਏਜੰਡਾ ਜ਼ਿਆਦਾ ਇੰਪੋਰਟੈਂਟ ਹੈ। ਮੈਨੂੰ ਇਹ ਬੜਾ ਦੁੱਖ ਨਾਲ ਕਹਿਣਾ ਪੈਂਦਾ, ਬੜਾ ਮੰਦਭਾਗੀ ਗੱਲ ਹੈ ਕਿ ਜਦੋਂ ਇਹ ਚੀਜ਼ ਹੋ ਰਹੀ ਹੈ ਤਾਂ ਇਹਨੂੰ ਰੋਕਣ ਦੀ ਵੀ ਕੋਸ਼ਿਸ਼ ਕਿਉਂ ਕਰੇ ਕੋਈ, ਔਰ ਇਹ ਕਿਉਂ ਸੋਚੇ ਕਿ ਅਗਰ ਕੱਲ੍ਹ ਨੂੰ ਇਹ ਫੈਸਲਾ ਹੋ ਜਾਏਗਾ ਤਾਂ ਇਹਦਾ ਕ੍ਰੈਡਿਟ ਇਹ ਲੈ ਜਾਏਗਾ, ਉਹਦਾ ਕ੍ਰੈਡਿਟ ਇਹ ਲੈ ਜਾਏਗਾ। ਐਟਲੀਸਟ ਸਾਰੇ ਆਪਣਾ ਕਮਿਊਨਿਟੀ ਦੇ ਹੈਗੇ ਹਾਂ ਅਤੇ ਬੜੇ ਸ਼ੁਕਰ ਕਰਨਾ ਚਾਹੀਦਾ ਕਿ ਚਲੋ ਕਰੇ, ਸਰਕਾਰਾਂ ਮੰਨ ਜਾਣ ਔਰ ਹੋ ਜਾਏ। ਇਮਰਾਨ ਖਾਨ ਵਾਸਤੇ ਵੀ ਇੱਕ ਅੱਛੀ ਸ਼ੁਰੂਆਤ ਹੈ ਕਿ ਉਹ ਘੱਟ ਤੋਂ ਘੱਟ ਇੰਡੀਆ ਨੂੰ ਇਹ ਮੈਸੇਜ ਦੇ ਦੇਣ ਕਿ ਆਈ ਕੈਨ ਡੂ ਇਟ ਔਰ ਇੰਡੀਅਨ ਗੌਰਮੈਂਟ ਸ਼ੁੱਡ ਗੋ ਫਰਦਰ। ਪਰ ਇਹਦੇ 'ਚ ਹੁਣ ਇਹ ਵੀ ਲੈ ਲਓ ਕਿ ਨਵਜੋਤ ਸਿੰਘ ਸਿੱਧੂ ਨਾਲ ਕ੍ਰੈਡਿਟ ਲੈ ਜੇ, ਇਹਦੇ 'ਚ ਹੁਣ ਇਹਦੇ 'ਚ ਨਾ ਬਾਦਲ ਪਰਿਵਾਰ ਕੁਛ ਕਰ ਸਕਦਾ, ਦੇਖੋ ਨਾ ਇਹਦੇ 'ਚ ਬਾਦਲ ਪਰਿਵਾਰ ਦਾ ਕੋਈ ਯੋਗਦਾਨ ਹੈ, ਨਾ ਇਹਦੇ 'ਚ ਕੋਈ ਨਵਜੋਤ ਸਿੰਘ ਸਿੱਧੂ ਦਾ ਯੋਗਦਾਨ ਹੈ। ਇਹ ਹੋਣਾ ਨਰਿੰਦਰ ਮੋਦੀ ਔਰ ਇਮਰਾਨ ਖਾਨ ਦੇ ਲੈਵਲ 'ਤੇ, ਡਿਸਕਸ਼ਨ ਹੋਣਾ ਸੁਸ਼ਮਾ ਸਵਰਾਜ ਔਰ ਮਹਿਮੂਦ ਕੁਰੈਸ਼ੀ ਦੇ ਲੈਵਲ 'ਤੇ, ਚਾਰ ਬੰਦੇ ਰਾਜੀ ਹੋ ਜਾਣਗੇ ਅਤੇ ਸਾਰਾ ਕੰਮ ਹੋ ਜਾਏਗਾ। ਹੁਣ ਇਹਦੇ 'ਚ ਇਹ ਕਿਸੇ ਨੇ ਕੀ ਸੋਚਣਾ, ਕਿੰਨੇ ਕੀ ਮਾਈਲੇਜ ਲੈਣਾ, ਇਹ ਆਪਣੀ ਸੋਚ ਹੈ ਉਹਨਾਂ ਦੀ। ਮੇਰੇ ਨਾਲ ਦਰਸ਼ਕ ਵੀ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਹਨ, ਉਹਨਾਂ ਦੇ ਵੀ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ ਹਰਜੀਤ ਸਿੰਘ। ਹੈਲੋ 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 ਹਾਂਜੀ, ਹਰਜੀਤ ਸਿੰਘ ਜੀ, ਤੁਸੀਂ ਔਨ ਏਅਰ ਆਪਣੀ ਗੱਲ ਰੱਖ ਸਕਦੇ ਹੋ। ਹੈਲੋ ਹੈਲੋ ਜੀ, ਹਰਜੀਤ ਸਿੰਘ ਜੀ, ਹੈਲੋ, ਨੈਕਸਟ ਕਾਲਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੀਰ ਰੱਤੂ ਬਿਆਨ ਆਸਟ੍ਰੇਲੀਆ ਤੋਂ ਬੋਲ ਰਿਹਾ ਜੀ। ਓਕੇ ਜੀ ਸਰ, ਮੈਨੂੰ ਲੱਗਦਾ ਪਹਿਲੇ ਜਿਹੜੇ ਕਾਲਰ ਸੀਗੇ ਉਹਨਾਂ ਦੀ ਕਾਲ ਕਿਤੇ ਮਿਸਪਲੇਸ ਹੋ ਗਈ, ਤੁਸੀਂ ਉਹ ਕੀ ਕਹਿਣਾ ਚਾਹੋਗੇ ਜੀ? ਹਾਂਜੀ, ਮਿਸਪਲੇਸ ਹਾਂਜੀ, ਇਹ ਜਿਹੜਾ ਕਰਤਾਰਪੁਰ ਕੋਰੀਡੋਰ ਤੇ ਜਿਹੜਾ ਰੱਖਿਆ ਮੁੱਦਾ ਬਹੁਤ ਹੀ ਵਧੀਆ ਜੀ, ਤੇ ਇਹਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਹਰਕੀਰ ਸਾਹਿਬ ਜੀ ਸ਼ਰਮਾ ਜੀ ਬਹੁਤ ਵਧੀਆ ਤੁਸੀਂ ਸੁਝਾਅ ਦਿੱਤੇ ਨੇ, ਤੇ ਉਹਨਾਂ ਦੇ ਵਿੱਚ ਤੁਸੀਂ ਸਾਰਾ ਕਲੀਅਰ ਕਰ ਹੀ ਦਿੱਤਾ ਤਕਰੀਬਨ, ਪਰ ਇਹਦੇ ਉੱਤੇ ਇਹੋ ਜਿਹੇ ਧਾਰਮਿਕ ਮੁੱਦੇ ਦੇ ਉੱਤੇ ਕੋਈ ਸਿਆਸਤ ਨਹੀਂ ਕਰਨੀ ਚਾਹੀਦੀ ਕ੍ਰਿਟੀਕਲ ਲੋਕਾਂ ਨੂੰ, ਕਿਉਂਕਿ ਧਰਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ ਔਰ ਧਰਮ ਨੂੰ ਸਾਨੂੰ ਲੈ ਕੇ ਚੱਲਣਾ ਚਾਹੀਦਾ ਹੈਗਾ, ਕਿਉਂਕਿ ਜਿਹੜੇ ਪੋਲੀਟੀਕਲ ਨੇ ਉਹ ਧਰਮ ਨੂੰ ਤਾਂ ਬਿਲਕੁਲ ਮੰਨਦੇ ਨਹੀਂ ਹੈਗੇ ਨਾ, ਜੇ ਉਹ ਧਰਮ ਨੂੰ ਮੰਨਦੇ ਹੋਣ ਤਾਂ ਸਾਡੇ ਦੇਸ਼ ਦਾ ਸੁਧਾਰ ਹੋ ਸਕਦਾ, ਕਿਉਂਕਿ ਰਾਜਨੀਤੀ ਤੇ ਨੀਅਤ ਦੇ ਵਿੱਚ ਬਹੁਤ ਫਰਕ ਆ, ਰਾਜਨੀਤੀ ਦੇ ਨੀਅਤ ਦੇ ਵਿੱਚ ਜੀ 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 ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਰੱਖੇ, ਹੋਰ ਵੀ ਕਾਲਰਸ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਹਾਂਜੀ, ਸੁਣ ਪਾ ਰਹੇ ਹੋ ਤੁਸੀਂ? ਜੀ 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 ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਪਾਕਿਸਤਾਨ ਰੱਖਿਆ ਸ਼ਰਮਾ ਜੀ, ਤੁਸੀਂ ਇੱਕ ਗੱਲ ਦਾ ਜਵਾਬ ਦੇਣਾ ਮੈਨੂੰ, ਮੈਂ ਤੁਹਾਡੇ ਕੋਲ ਸਿਰਫ ਗੱਲ ਪੁੱਛਣੀ ਚਾਹੁੰਦਾ ਇਹ, ਤੁਸੀਂ ਇਹਨਾਂ ਨੂੰ ਮੁੱਦਿਆਂ ਰੱਖਿਆ ਏ ਤੇ ਬੀ, ਵਿੱਚ ਆ ਗਿਆ ਸੀ, ਇਟ ਇਜ਼ ਅ ਬ੍ਰਿਟਿਸ਼ ਗਵਰਨਮੈਂਟ,
ਦੀ ਉਹ ਕਿੱਥੇ ਗਿਆ, ਕਸ਼ਮੀਰ ਕਿੱਥੇ ਗਿਆ ਸਾਡਾ? ਜੀ ਜੀ ਤੁਸੀਂ ਇਹ ਦੇਖੋ ਜਦੋਂ ਸ਼ਰਮਾ ਜੀ ਤੁਸੀਂ ਤੁਸੀਂ ਬੜੇ ਕਲੈਵਰ ਪੀਪਲ ਹੋ, ਤੁਸੀਂ ਵੀ ਸਾਰੇ ਆ, ਤੁਸੀਂ ਇਹ ਦੇਖੋ ਜਦੋਂ ਸਾਡਾ ਐਗਰੀਮੈਂਟ ਹੋਇਆ ਸੀਗਾ ਸੀ ਦੇ ਨਾਲ ਤੇ ਏ ਦਾ, ਏ ਤੇ ਬੀ ਨੇ ਸੀ ਦਾ ਐਗਰੀਮੈਂਟ ਕੀਤਾ ਸੀ, ਉਹਦੇ ਵਿੱਚ ਕੀ ਸੀਗਾ ਵੀ ਜਿਹੜਾ ਕਸ਼ਮੀਰ, ਜਿਹੜਾ ਮੁਸਲਿਮ ਸਪੀਕਿੰਗ ਏਰੀਆ ਆ ਉਹ ਕਸ਼ਮੀਰ ਨੂੰ ਮਿਲਣਾ ਚਾਹੀਦਾ, ਪਾਕਿਸਤਾਨ ਨੂੰ ਮਿਲਣਾ ਚਾਹੀਦਾ। ਹਾਂਜੀ, ਜਦੋਂ ਕੋਈ ਹਰੀ ਸਿੰਘ ਸੀਗਾ ਉਹਨੇ ਆ ਕੇ ਕਹਿੰਦਾ ਮੈਂ ਹਿੰਦੂ ਰਾਜਾ ਹੈਗਾ। ਸੁਰਜੀਤ ਸਿੰਘ ਜੀ, ਅੱਜ ਕੱਲ੍ਹ ਇੱਥੇ ਸੁਰਜੀਤ ਸਿੰਘ ਜੀ ਅੱਜ ਕੱਲ੍ਹ ਇੱਥੇ ਜਿਹੜੀ ਹੈ ਕਸ਼ਮੀਰ ਦਾ ਬਹੁਤ ਵੱਡਾ ਮਸਲਾ ਸਾਰਾ ਦਿਨ ਬੋਲਦੇ ਨਹੀਂ ਹੋ ਰਹੀ। ਔਰ ਦੂਜੀ ਗੱਲ, ਨਾ ਇੱਥੇ ਮੈਂ ਡੀ ਕਸ਼ਮੀਰ ਦੀ ਗੱਲ ਕਰ ਰਿਹਾ, ਨਾ ਮੈਂ ਇੱਥੇ ਈ ਪੰਜਾਬ ਦੀ ਗੱਲ ਕਰ ਰਿਹਾ, ਨਾ ਮੈਂ ਇੱਥੇ ਐਫ ਹੋਰ ਵੱਖ ਵੱਖ ਜਿਹੜੇ ਹੋਰ ਸੂਬੇ ਨੇ ਉਹਨਾਂ ਦੀ ਗੱਲ ਕਰ ਰਿਹਾ। ਅੱਜ ਕੱਲ੍ਹ ਅਸੀਂ ਕਰਤਾਰਪੁਰ ਲਾਂਘੇ ਦੀ ਕਰ ਰਹੇ ਹਾਂ, ਜਿਸ ਦਿਨ ਅਸੀਂ ਗੱਲ ਕਰਾਂਗੇ ਕਸ਼ਮੀਰ ਦੇ ਮੁੱਦੇ ਦੇ ਉੱਤੇ, ਉਸ ਦਿਨ ਅਸੀਂ ਤੁਹਾਡੇ ਉੱਤੇ ਜਿਹੜਾ ਤੁਸੀਂ ਸਵਾਲ ਪੁੱਛਿਆ ਉਸਦਾ ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਅੱਜ ਅਸੀਂ ਜਿਹੜਾ ਗੱਲ ਕਰ ਰਹੇ ਹਾਂ ਉਹ ਰਿਸ਼ਤਿਆਂ ਦੀ ਗੱਲ ਕਰ ਰਹੇ ਹਾਂ ਕਿ ਇੱਕ ਮੁੱਦਾ ਜਿਹੜਾ ਇਸ ਟਾਈਮ ਭਖਿਆ ਹੋਇਆ ਉਹਨੂੰ ਸੁਲਝਾਇਆ ਜਾ ਸਕਦਾ ਔਰ ਉਸ ਉੱਤੇ ਕੀ ਕੁਝ ਕਰਨ ਦੀ ਲੋੜ ਹੈਗੀ ਆ, ਅੱਜ ਆਪਾਂ ਉਹ ਰੱਖ ਰਹੇ ਹਾਂ। ਮੇਰੇ ਨਾਲ ਹੋਰ ਵੀ ਕਾਲਰ ਸਨ, ਉਹਨਾਂ ਦੇ ਵੀ ਵਿਚਾਰ ਆਪਾਂ ਸੁਣ ਲਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਜਸਪਾਲ ਸਿੰਘ ਬੋਲਦਾ ਲੰਡਨ ਤੋਂ। ਜਸਪਾਲ ਸਿੰਘ ਜੀ, ਕੀ ਹਾਲ ਹੈ, ਠੀਕ ਹੋ? ਹਾਂ ਜੀ, ਬਿਲਕੁਲ ਜੀ। ਅੱਛਾ, ਇਸ ਜਿਹੜਾ ਇਸ਼ਾ ਜਿਸ ਨਾਈਸ ਜਿਹੜਾ ਸ਼ੁਰੂ ਹੋਈ ਆ, ਪਾਕਿਸਤਾਨ ਨੇ ਉਹਨਾਂ ਨੇ ਪਹਿਲ ਕੀਤੀ ਆ ਔਰ ਇਹ ਮੈਂ ਸਮਝਦਾ ਕਿ ਬਹੁਤ ਅੱਛੀ ਗੱਲ ਆ ਔਰ ਇੰਡੀਆ ਵਾਸਤੇ ਇੱਕ ਗੋਲਡਨ ਚਾਂਸ ਹੈਗਾ ਆਪਣੇ ਰਿਲੇਸ਼ਨ ਸੁਧਾਰਨ ਦਾ। ਤੇ ਜਿਸ ਤਰ੍ਹਾਂ ਹੁਣ ਮਿਸਿਸ ਆਪਣੇ ਬਾਹਰ ਆਪਣੇ ਅਕਾਲੀ ਦਲ ਦੇ ਹੈਗੀ, ਉਹਨਾਂ ਨੇ ਇਨਸਟੈਡ ਆਫ ਮੋਢੇ ਨਾਲ ਮੋਢਾ ਲਾ ਕੇ ਅੱਗੇ ਵੱਧ ਕੇ ਨਾਲ ਸਹਿਯੋਗ ਦੇਣ ਦੀ ਬਜਾਏ, ਕਿਉਂਕਿ ਸ਼ਾਇਦ ਕਰਦੇ ਜੀ ਸਾਡੇ ਜਵਾਨ ਮਰ ਗਏ ਆ, ਅਸੀਂ ਪਹਿਲਾਂ ਇਹ ਕਰਦੇ ਸੀਗੇ, ਪਹਿਲਾਂ ਤੋਂ ਸ਼ੁਰੂ ਕੀਤਾ ਸੀਗਾ, ਤੇ ਇਹ ਜਿਹੜੀਆਂ ਚੀਜ਼ਾਂ ਨਾ, ਇਹ ਦੀਜ਼ ਆਰ ਥੀਸ ਥਿੰਗਸ ਆਰ ਨਾਟ ਵੈਰੀ ਗੁੱਡ ਐਟ ਦਿਸ ਟਾਈਮ। ਇਸ ਟਾਈਮ ਤੇ ਜਿਹੜਾ ਰਿਲੇਸ਼ਨ ਆ ਸੁਧਾਰਨੇ ਚਾਹੀਦੇ ਆ ਔਰ ਕ੍ਰਿਟੀਸਾਈਜ਼ ਕਰਨ ਵਾਸਤੇ ਜਿਸ ਵੇਲੇ ਤੁਸੀਂ ਕੋਈ ਕੰਪਰੋਮਾਈਜ਼ ਜਾਂ ਕੋਈ ਇਸ਼ੂ ਦੇ ਉੱਤੇ ਹੋ ਸਕਦਾ ਇਹਦੇ ਵਿੱਚ ਜਿਹੜੀ ਹੁਣ ਅਗਰ ਕਰਤਾਰਪੁਰ ਦਾ ਇਸ਼ੂ ਇਹ ਜਿਹੜਾ ਹੈਗਾ ਸਿਰੇ ਚੜ ਜਾਏ, ਅਗਲੇ ਹੋਰ ਇਸ਼ੂ ਬਹੁਤ ਸਾਰੇ ਹੈਗੇ ਆ, ਕਸ਼ਮੀਰ ਦਾ ਹੋਰ ਆ, ਉਹਦੇ ਵਾਸਤੇ ਰਾਹ ਖੁੱਲ ਸਕਦੀ ਆ। ਆਪਣੀ ਜ਼ਿੰਦਗੀ ਦੇ ਵਿੱਚ ਕਈ ਸਿਆਸਤਦਾਨ ਵੇਖੇ ਹੋਣੇ ਆ ਔਰ ਕਈ ਸਿਆਸੀ ਪਾਰਟੀਆਂ ਵੇਖੀਆਂ ਹੋਣੀਆਂ, ਤੇ ਜਸਪਾਲ ਸਿੰਘ ਜੀ ਮੈਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੁੰਦਾ, ਮੈਂ ਇਹ ਪ੍ਰਤੀਕਿਰਿਆ ਵੀ ਤੁਸੀਂ ਸਾਨੂੰ ਦਿਓ, ਸਾਡੇ ਦਰਸ਼ਕਾਂ ਨੂੰ ਵੀ ਦੱਸੋ, ਕੀ ਤੁਹਾਨੂੰ ਲੱਗਦਾ ਕਿ ਇਹ ਦੋਵੇਂ ਮੁਲਕਾਂ ਦੇ ਸਿਆਸਤਦਾਨ ਵਚਨਬੰਦ ਹਨ, ਇਹ ਹੋਣ ਦੇਣਗੇ? ਪੋਸੀਬਿਲਿਟੀ ਹੋ ਸਕਦੀ ਹੈ ਜੀ, ਪੋਸੀਬਿਲਿਟੀ ਹੋ ਹੀ ਸਕਦੀ ਹੈ ਜੇ ਕੁਛ ਪਰਸਨਲ ਜਾਂ ਹੋਰ ਬੈਕਗਰਾਉਂਡ ਜਿਹੜੀ ਪ੍ਰੈਸ਼ਰ ਉਹਨਾਂ ਦਾ ਪਾਰਟੀਜ਼ ਦੇ ਉੱਤੇ ਨਾ ਪਵੇ ਜੀ। ਅਗਰ ਲੀਡਰ ਫਾਰ ਐਗਜ਼ਾਮਪਲ ਮੋਦੀ ਇਜ਼ ਅ ਲੀਡਰ ਇਸ ਲਈ ਦਾ ਹੈਗਾ ਜੀ, ਐਂਡ ਹੀ ਇਜ਼ ਸਟਰੋਂਗ ਜੀ, ਐਂਡ ਉਸ ਦੀ ਕੌਨਸ਼ੀਅਸ ਜਿਹੜੀ ਅਲਾਉ ਕਰੇ ਕਿ ਦਿਸ ਇਸ਼ੂ ਜਿਹੜਾ ਹੈਗਾ ਆ ਇਹ ਇੱਕ ਸੋਲਵ ਹੋਣਾ ਚਾਹੀਦਾ ਜੀ, ਅਗਰ ਕੋਈ ਹੋਰ ਪਿੱਛੋਂ ਉਹਨੂੰ ਪ੍ਰੈਸ਼ਰ ਪੈਂਦਾ ਹੈਗਾ, ਇਫ ਹੀ ਕੀਪਸ ਦੈਟ ਅਸਾਈਡ ਜੀ, ਆਪਣੀ ਕੌਨਸ਼ੀਅਸ ਦੀ ਆਵਾਜ਼ ਜਿਹੜੀ ਆ ਉਹ ਦੇਖ ਕੇ ਹੀ ਕੈਨ ਕਮ ਫਾਰਵਰਡ, ਅਗਰ ਇੱਕ ਕਦਮ ਪਾਕਿਸਤਾਨ ਵਾਲੇ ਆਉਂਦੇ ਆ ਹੀ ਕੈਨ ਗੋ ਟੂ ਟੂ ਸਟੈਪਸ। ਔਰ ਮੈਂ ਹਮੇਸ਼ਾ ਇਹ ਵੀ ਗੱਲ ਸੁਣੀ ਹੈ ਜਸਪਾਲ ਜੀ, ਪਾਕਿਸਤਾਨ ਦੀ ਤਰਫੋਂ ਇਹ ਗੱਲ ਤੁਸੀਂ ਕਹਿ ਰਹੇ ਹੋ ਸਾਹਮਣੇ ਆਈ ਹੈ, ਲੇਕਿਨ ਇੰਡੀਆ ਦੇ ਜਿਹੜੇ ਗਵਰਨਮੈਂਟ ਆਫੀਸ਼ੀਅਲ ਭਾਵੇਂ ਹੋਣ, ਚਾਹੇ ਉਹ ਕੇਂਦਰ ਸਰਕਾਰ ਦੇ ਬੁਲਾਰੇ ਹੋਣ, ਬੀਜੇਪੀ ਸਰਕਾਰ ਦੇ ਬੁਲਾਰੇ ਹੋਣ, ਉਹ ਇਹ ਕਹਿੰਦੇ ਨੇ ਕਿ ਜਦ ਅਸੀਂ ਪਾਕਿਸਤਾਨ ਦੇ ਨਾਲ ਆਪਣਾ ਹੱਥ ਅੱਗੇ ਵਧਾਇਆ ਜਾਂ ਫਿਰ ਅਸੀਂ ਮੋਢਾ ਨਾਲ ਮੋਢਾ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਪਾਕਿਸਤਾਨ ਨੇ ਹਮੇਸ਼ਾ ਦਗਾ ਕੀਤੀ ਹੈ। ਮੈਂ ਉਹ ਕਹਿ ਰਿਹਾ ਹੈਗਾ
ਯੂ ਜਸਟ ਗਿਵ ਅ ਚਾਂਸ ਟੂ ਦ ਨਿਊ ਪਰਸਨ ਜੀ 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 ਜਸਪਾਲ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਆਪਣੇ ਵੈਲਿਊਬਲ ਫੀਡਬੈਕ ਸਾਡੇ ਨਾਲ ਰੱਖੇ ਔਰ ਆਪਣੇ ਵਿਚਾਰ ਸਾਡੇ ਨਾਲ ਰੱਖੇ ਮੇਰੇ ਨਾਲ ਹੋਰ ਵੀ ਕਾਲਰਸ ਨੇ ਉਹਨਾਂ ਦੇ ਵੀ ਆਪਾਂ ਪ੍ਰਤੀਕਰਮ ਲੈ ਲਈਏ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਹਾਂਜੀ ਛੋਟੇ ਵੀਰੇ ਹਰਕੀਰ ਸਿੰਘ ਸ਼ਰਮਾ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਨਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਮੱਕਣ ਚੰਗੀ ਸਤਿ ਸ਼੍ਰੀ ਅਕਾਲ ਹਾਂਜੀ ਦੇਖੋ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਕਿਹਾ ਏ ਬੀ ਇਹ ਜਦੋਂ ਦੀ ਦੁਨੀਆ ਬਣੀ ਹੈ ਨਾ ਜੀ ਏ ਬੀ ਇਹ ਆਪਸ ਵਿੱਚ ਮਿਲਣਾ ਚਾਹੁੰਦੇ ਆ ਜੀ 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 ਏ ਔਰ ਬੀ ਜਿਹੜਾ ਪਰਿਵਾਰ ਆਪਸ ਦੇ ਵਿੱਚ ਮਿਲਣਾ ਚਾਹੁੰਦਾ ਹੈ ਜੀ ਮਿਲਣਾ ਚਾਹੁੰਦਾ ਆ ਦੇਖੋ ਜਦੋਂ ਦੀ ਦੁਨੀਆ ਬਣੀ ਵਿੱਚ ਸੀ ਜ਼ਰੂਰ ਆਇਆ ਇਹ ਪਹਿਲੋਂ ਵੀ ਰਿਹਾ ਆ ਤੇ ਰਹਿੰਦੀ ਦੁਨੀਆ ਤੇ ਨਾਲੋਂ ਨਾਲ ਸੀ ਰਹੂਗਾ ਪਰ ਇਹਦੀਆਂ ਰੋਕਾਂ ਲਈ ਵੀ ਨਿਸ਼ਾਨ ਰੱਬ ਨੇ ਭੇਜੇ ਆ ਉਹ ਰੋਕਾਂ ਵੀ ਹੁੰਦੀਆਂ ਰਹਿਣਗੀਆਂ ਸੀ ਦਾ ਮੀਨਿੰਗ ਹੈ ਕਿ ਸਿੰਗ ਫਸਾਊ ਹਾਂਜੀ ਉਹ ਦੇਖੋ ਮੈਂ ਥੋੜੀਆਂ ਜਿਹੀਆਂ ਲਾਈਨਾਂ ਕਹਿਣੀਆਂ ਤੁਹਾਨੂੰ ਜੇ ਸੁਣ ਸਕਦੇ ਤੁਹਾਡੀ ਲਾਈਨਾਂ ਜ਼ਰੂਰ ਸੁਣਾਗਾ ਅਸੀਂ ਵੀ ਚਾਹੁੰਦੇ ਤੁਹਾਡੀ ਲਾਈਨਾਂ ਸੁਣਨੀ ਲੇਕਿਨ ਆਪਾਂ ਇੱਥੇ ਮੈਂ ਤੁਹਾਨੂੰ ਇੱਕ ਨਿੱਕੇ ਜੇ ਬ੍ਰੇਕ ਲਈ ਜਾਣ ਦੀ ਇਜਾਜ਼ਤ ਤੁਹਾਡੇ ਤੋਂ ਲਵਾਂਗਾ ਜ਼ਰੂਰ ਜ਼ਰੂਰ ਜੀ ਹਾਂਜੀ ਹਾਂਜੀ ਮੈਂ ਵੇਟ ਕਰੂੰਗਾ ਔਰ ਜਦ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ ਤੁਹਾਡੀ ਮੈਂ ਲਾਈਨਾਂ ਵੀ ਜ਼ਰੂਰ ਸੁਣਾਂਗਾ ਫਿਲਹਾਲ ਰੁਕ ਰਿਹਾ ਇੱਕ ਨਿੱਕੇ ਜਿਹੇ ਵਕਫੇ ਲਈ